امام نے جام دیکھا میرے مولا فرمایا میں تیرا چنگا شوہر نہیں سر ہلایا میرے مولا فرمایا میری فاطمہ چھوٹی ہے فاطمہ بنت حسن امام باقر دی اماں امام سجاد دا حرم امام حسین دی نو باقر نجیب الطرفین سید نانا حسن ہے دادا حسین ہے ایسا کہ اپنی میرے مولا فرمایا میرا قاسم بھی چھوٹا ہے میرا حسن مسنہ بھی چھوٹا ہے آدھی پی تن تیری ماں دی چادر دا واسطہ نیاز سیدہ میں ویکھے آؤ جتھے جتھے زہر گئی اگ لگ گئی ایک گھٹ میرے مولا نے بھرے اور نوں نال جام لایا ادھی ہور پیو میرے مولا فرمایا اتنے نال قاسم یتیم ہو جائے گا مرحبا ہے کرنا لے اٹھا سدھا نانے دی قبر تے آیا قبر ہان اللہ کے آدھے نبیاں دے نبی لانا میں تیرے سجے مونڈے دا سوار حسن نانا پھر زہر مل گئی قبر چوڑن آیا شفا دے ماں نانا شفا منگن نہیں آیا تیرے پیراں قبر دی جا منگن ہے کوئی ماتم کرن والا غریب اس پاسے بھی آزادار ہو سینے تے ہاتھ رکھو آزادار ہو ہت کھول باؤ جڑے ماں دی جھولی چوں آزادار ہو نانا جی کل میرے برا میرا جنازہ نفیس کیونکہ بھائی ہے اور اج شدید بخار چ مجلس چھوڑی نہیں جا سکتی میرے سر نال تعلق ایسا ہے بیوی چاسی انشاءاللہ بیٹھ ہو جا سکتی میرے مولا دا جنازہ پھر سال بعد دن آنا ہے پچھلے سال بھی مجلس حادثے دی وجہ تو نہیں پڑی گئی تو دعا گو ہوں تو اڑے ہستے جھولی چاہ کے جنہیں تڑپ تڑپ کے ہائے کر رہے ہوں میرا مولا تو نے اس امام دی قبر دکھائے جتنے چھان رہے ہیں ماں بھی بھوکتے پتر بھی بھوکتے بھلو انا للمومن ہائے دگوا کرنا ہے نانا میں قبر دی جا منگڑ آیا قبر نبی دی ہل گئی اتوں اٹھیا حضور آدھے کدھر جانا ہے سیدہ دے نانا بندہ چٹی داڑی والا ہو جائے دکھائیں ماں یاد آ گئی نانا میں اماں کول چلے اتھے جدھر میرے مولا پہنچے پیرائیں ٹرن دی ہمت ختم ہو گئی زہر تیرے نفیس امام دا جگر کھا گئی میرے مولا ان ٹرے جنہیں بچہ اے زانو اے دو میں حت اگے جدن ٹرد آئی ماں دی قبر تے ماں تے سلام پڑھدا آئی میری راضیہ ماں میری مرضیہ ماں میری عابدہ ماں میری زاہدہ ماں اج زہر دا اثر ہے سلام دے رنگ بدلے ہوئے ان قبر تے منہ رکھ کے آدھا میری زخمی اماں میری ترٹیاں پسلیاں لی اماں او میری دربار اچ کھلون لی اماں جنہ دی ہائے نہیں نکلی اس گل پہ ایک واری سمجھو جنہیں اس مسائل میں شامل نہ ہوئے ایک عالم دین آن کو نظر لقب پہ گیا مولا حسنی کیونکہ انہوں ساری زندگی امام حسن پڑھے تو انہوں ساری زندگی میں مولا دی فضائل مسائل انہوں دی زندگی دی آخری کجراتان انہوں دی امام حسن علیہ السلام عالم خواب اچھ ملاقات ہو امام حسن فرمایا حسنی زندگی گزار دیتی ہے میرا غم بھی نہ پڑیا
ਉਸ ਆਖਿਆ ਮੌਲਾ ਮੈਂ ਤਾਂ ਸਾਰਾ ਤੁਹਾਡੀ ਸ਼ਹਾਦਤ ਪੜ੍ਹਦਾ। ਇਮਾਮ ਫਰਮਾਇਆ ਮੈਂ ਕੋਈ ਜ਼ਹਿਰ ਨਾਲ ਤਾਂ ਨਹੀਂ ਮੋਇਆ। ਉਸ ਆਖਿਆ ਮੌਲਾ ਤੂੰ ਕਦਣ ਮੋਇਆ? ਸੈਯਦਾ ਤਾਂ ਮੈਂ ਉਦਣ ਦਾ ਹੀ ਮੋਇਆ ਜਦੋਂ ਬੰਦਿਆਂ ਮੇਰੀ ਮਾਂ ਨੂੰ ਮਾਰਿਆ। ਉਹ ਮੈਂ ਵੇਖ ਰਿਹਾ ਉਹ ਮੇਰੀ ਮਾਂ ਦੀਆਂ ਪਸਲੀਆਂ ਤੁਟ ਨਾਲ ਲਵੋ ਮੇਰਾ ਹਾਏ ਦਾ ਗਵਾਹ ਕਰੋ ਕਰੋ ਹਾਏ ਦਾ ਗਵਾਹ ਕਰੋ। ਲਿਖੋ ਵਾਰੀ ਬਾਬਾ ਲੱਖ ਵਾਰੀ ਬਾਬਾ ਕਦੀ ਨਾ ਰੋਵੋ ਇਸ ਕੰਮ ਦੇ ਸਿਵਾ ਮੇਰੀ ਜ਼ਖਮੀ ਮਾਂ ਇਹ ਬੈਠਾ ਨਹੀਂ ਅੱਜ ਅੱਜ ਬੈਠਣ ਦੀ ਹਿੰਮਤ ਹੀ ਨਾ ਆਈ ਕਬਰ ਨਾਲ ਲੇਟ ਗਿਆ ਇਹ ਬਾਜ਼ੂ ਕਬਰ ਉੱਤੇ ਰੱਖਿਆ ਇਹ ਰੁਖਸਾਰ ਕਬਰ 'ਤੇ ਰੱਖਿਆ। ਹੌਲੇ ਹੌਲੇ ਆਖਿਆ ਅੰਮਾ ਅੰਮਾ ਮੈਂ ਤੇਰਾ ਲਾਡਲਾ ਅਤੇ ਅਮੀਰ ਹਸਨ ਅੰਮਾ ਮੈਂ ਜ਼ਹਿਰ ਮਿਲ ਗਈ ਹੈ ਕਬਰ ਚੋਂ ਵਹਿਣ ਆਇਆ ਮੈਨੂੰ ਕਿਉਂ ਦੱਸਣਾ ਹੈ ਜਿਹਦੇ ਨੂੰ ਬਣਦੀ ਰਹੀ ਹੈ ਮੈਂ ਮਿੰਨਤਾਂ ਕਰਦੀ ਰਹੀ ਹਾਂ। ਅੰਮਾ ਮੈਂ ਆਇਆ ਤਾਂ ਬਈ ਥੋੜ੍ਹੀ ਦੇਰ ਤੱਕ ਮੇਰੀਆਂ ਧੀਆਂ ਯਤੀਮ ਹੋ ਜਾਣਾ ਨਾਨੇ ਕੋਲ ਹੋ ਆਇਆ ਜੇ ਕੱਲ੍ਹ ਮੇਰੇ ਵਿਰਾਹ ਜਨਾਜ਼ਾ ਮੇਰਾ ਤੁਹਾਡੇ ਵੱਲ ਲੈ ਆਇਆ ਇੱਥੇ ਆਪਣੇ ਪੈਰਾਂ 'ਚ ਇਹ ਪੁੱਤਰ ਨੂੰ ਕਬਰ ਦੀ ਜਾ ਮਿਲ ਜਾਏਗੀ। ਕੋਟ ਅਬਦੁਲ ਮਾਲਿਕ ਨਾ ਹੁੰਦਾ ਤਾਂ ਮੈਂ ਸਤਰ ਹੀ ਜਨਾ ਆਉਂਦਾ ਜਿਵੇਂ ਤੁਸੀਂ ਹਾਏ ਫਿਰ ਕਰਦੇ ਹੋ ਤੁਹਾਡੀ ਸ਼ਾਨ ਹੈ ਸਤਰ 'ਤੇ ਹਾਏ ਕਰਨਾ। ਕਬਰ ਹਲ ਗਈ ਤਾਂ ਜਨਾਬ ਜ਼ਹਰਾ ਦਾ ਵਹਿਣ ਆਇਆ ਜਨ ਮਾਂ ਦੀ ਮੰਨਦਾ ਹੈ ਤਾਂ ਨਾਨੇ ਵੱਲ ਨਾ ਜਾਈ ਕਿਉਂ ਮਰਨ ਦੇ ਬਾਅਦ ਮਰੀ ਨਾ ਜ਼ਹਰਾ ਦਾ ਲਾਲ ਜੀਓ ਖਲੀਫਾ ਕਰਕੇ ਰੋਣ ਵਾਲੇ ਛੇਵੇਂ ਇਮਾਮ ਦੀ ਸੁਨਤ ਹੈ ਛੇਵੇਂ ਮੌਲਾ ਦੀ ਸੁਨਤ ਹੈ ਬਾਜ਼ੂ ਲਹਿਰਾ ਕੇ ਰੋਣਾ ਆਜ਼ਾਦਾਰੋ ਤੁਹਾਡੇ ਛੇਵੇਂ ਇਮਾਮ ਇੰਜ ਰੋਂਦੇ ਹਨ ਹਾਏ ਕਰਨ ਵਾਲੇ ਆਜ਼ਾਦਾਰੋ। ਰਾਤ ਦਾ ਬੜਾ ਹਿੱਸਾ ਮੇਰੇ ਮੌਲਾ ਆਪਣੀ ਪਾਕ ਮਾਂ ਦੀ ਕਬਰ 'ਤੇ ਬੈਠੇ ਰਹੇ ਉੱਥੋਂ ਉੱਠਿਆ ਅਤੇ ਆਉਂਦਾ ਅੱਛਾ ਅੰਮਾ ਮੈਂ ਜਾਣਾ ਥੋੜ੍ਹੀ ਦੇਰ ਤੱਕ ਆਉਣਾ ਤੇਰੇ ਕੋਲ ਫਿਰ ਪੁੱਤਰ ਤੇਰੇ ਕੋਲ ਹੀ ਰਹਿ ਜਾਏਗਾ। ਅਜ਼ਾਦਾਰੋ ਉੱਠਿਆ ਮੇਰਾ ਮੌਲਾ ਜਨਾਬ ਫਰਵਾ ਦੇ ਦਰਵਾਜ਼ੇ 'ਤੇ ਆਇਆ ਅੱਧ ਰਾਤ ਮੇਰੇ ਮੌਲਾ ਨੇ ਦਸਤਕ ਦਿੱਤੀ ਇੱਥੇ ਦਰਵਾਜ਼ੇ 'ਤੇ ਮੇਰੇ ਮੌਲਾ ਨੂੰ ਖੂਨ ਦੀ ਕਹਿ ਆ ਗਈ ਜਿਗਰ ਬਾਹਰ ਆਉਣ ਲੱਗ ਪਿਆ। ਹਾਏ ਬੜਾ ਨਫੀਸ ਪੁੱਤਰ ਆਈ ਜਨਾਬ ਜ਼ਹਰਾ ਦਾ ਇਹ ਜਿਹੜਾ ਮੇਰੇ ਮੌਲਾ ਦਾ ਖੂਨ ਆਈ ਮੇਰੇ ਮੌਲਾ ਦੀ ਦਾੜੀ ਨਾਲ ਲੱਗਾ ਦਾੜੀ ਵਿੱਚੋਂ ਹੁੰਦਾ ਮੇਰੇ ਮੌਲਾ ਦੇ ਚੋਲੇ 'ਤੇ ਲੱਗਾ ਅਤੇ ਇਮਾਮ ਆਪਣੀ ਅਵਾਜ਼ ਨਾਲ ਕਦੀ ਮੂੰਹ ਪੂੰਝਦਾ ਹੈ ਕਦੇ ਦਾੜੀ ਸਾਫ਼ ਕਰਦਾ ਹੈ ਕਦੇ ਚੋਲਾ ਸਾਫ਼ ਕਰਦਾ ਹੈ ਆਪਣੀ ਅਵਾਜ਼ ਅੱਗੇ ਅੱਗੇ ਕਰਦਾ ਵਾ ਮੇਰਾ ਖੂਨ ਮੇਰੀ ਔਲਾਦ ਨਾ ਵੇਖੇ। ਉਸੇ ਟਾਈਮ ਕਾਸਿਮ ਮੇਰੀ ਮਖਦੂਮਾ ਨੇ ਬਿਸਤਰ 'ਤੇ ਰੱਖਿਆ ਅੱਧੀ ਰਾਤੀ ਦਸਤਕ ਹੋ ਗਈ ਮੇਰੀ ਸਹਿਣ ਆਖਿਆ ਕੌਣ ਜਵਾਬ ਨਹੀਂ ਆਇਆ ਫਿਰ ਦੱਸੋ ਕੋਈ ਮੇਰੀ ਸਹਿਣ ਫਰਮਾਇਆ ਇਹ ਅਲੀ ਦੀ ਵੱਡੀ ਨੂੰਹ ਦਾ ਘਰ ਹੈ ਕੌਣ ਹੈ ਮੇਰੇ ਦਰਵਾਜ਼ੇ 'ਤੇ ਜਵਾਬ ਨਹੀਂ ਆਇਆ ਖੁਦਾ ਜਾਣੇ ਕੋਟ ਅਬਦੁਲ ਮਾਲਿਕ ਲਿਆ ਅਲੀ ਦੀਆਂ ਧੀਆਂ ਅਤੇ ਨੂੰਹਾਂ ਹਜ਼ਰਤ ਅਬਲ ਫਜ਼ਲ ਅਬਾਸ ਤੇ ਕਿਤਨਾ ਇੱਕ ਮਾਣ ਆਈ ਮੈਂ ਜੁਮਲਾ ਅਕਸਾਂ ਅਤੇ ਜੁਮਲਾ ਦੱਸੀ ਵਾ ਮਾਤਮੇ ਕੌਣ ਕੌਣ ਹੈ ਤੀਸਰੀ ਦਸਤਕ 'ਤੇ ਮੇਰੀ ਸਹਿਣ ਆ ਦੀ ਹੈ ਬੁਲੇ ਦਾਈ ਆਜ਼ਾਦੀ ਨੂੰ ਸਦ ਮਾਰਾ ਤੇਰਾ ਮਾਤਮ ਆਇਆ ਹੈ ਦਰਵਾਜ਼ੇ ਤੋਂ ਵਹਿਣ ਆਇਆ ਮੈਂ ਅਬਾਸ ਦਾ ਇਮਾਮਾ ਮਿਲ ਲਈ ਹੋਈ ਜ਼ਹਿਰ ਹੈ ਤੇਰਾ ਮਾਤਮ ਕਬੂਲ ਲੱਖ ਵਾਰੀ ਬਾਬਾ ਤੇਰਾ ਗਿਰੀਆ ਕਬੂਲ ਹੋਵੇ ਹਾਏ ਕਰਨ ਵਾਲਾ ਵਸਦਾ ਹੈ ਵਸਦੇ ਰਹੋ ਖਲੀਫਾ ਕਰ ਕਰਾਉਣ ਵਾਲੇ ਜ਼ਹਿਰ ਮਿਲ ਗਈ ਹੈ ਅਜ਼ਾਦਾਰੋ ਇਹਨਾਂ ਰੋਂਦੀਆਂ ਅੱਖਾਂ ਨਾਲ ਮੇਰਾ ਇੱਕ ਸਵਾਲ ਸਮਝੋ ਤੁਸੀਂ ਮੈਨੂੰ ਸੋਚ ਕੇ ਦੱਸੋ ਉਸ ਬੀਬੀ ਦਾ ਕਿਹੜਾ ਬਖਤ ਹੈ ਜਿਹੜੀ ਇਮਾਮ ਹਸਨ ਦੀ ਸ਼ਰੀਕ ਹਯਾਤ ਹੈ ਜਿਹੜੀ ਇਸ ਵੱਡੇ ਘਰ ਦੀ ਵੱਡੀ ਨੂੰਹ ਹੈ ਜਿਹੜੀ ਜਨਾਬ ਜ਼ਹਰਾ ਦੀ ਨੂੰਹ ਹੈ ਜਿਸ ਦੇ ਸੋਹਰੇ ਦਾ ਨਾਮ ਅਲੀ ਇਬਨ ਅਬੀ ਤਾਲਿਬ ਜਿਹਦੇ ਸ਼ੋਹਰ ਪਿੱਛੇ ਹੁਸੈਨ ਖਲੋ ਕੇ ਨਮਾਜ਼ ਪੜ੍ਹਦਾ ਮੇਰੀ ਸਹਿਣ ਅੱਜ ਦੀ ਰਾਤ ਤੇਰੇ ਬਖਤਾਂ ਦੇ ਉਜੜਨ ਦੇ ਬੜੇ ਅਰਮਾਨ ਹੈ ਮੇਰੀ ਮਖਦੂਮਾਂ ਤੇਰੇ ਉਜੜਨ ਦੇ ਬੜੇ ਸ਼ਰਮਾਨ ਹੈ ਮੇਰੀ ਸਹਿਣ ਫੌਰਨ ਦਰਵਾਜ਼ਾ ਖੋਲਿਆ
ते शौहर ते नजर पई गरीब मिट्टी ते बैठा आई खलाउन दी ताकत मुक गई आई ऐ खून ते नजर पई ते जनाब फरवा मुंह ते पेट के फरमाया मौला कै मेरे बख्त ते लौटी पाई है मौला कै मेरा कासिम यतीम करण दा सामान कीता है और जहरा दे लाल कै मारी आई फरमाया मैं जहर मिल गई है मैं सहारा दो हूँ अगलिया गल मातम नहीं जो मैं वेखो जनाब फरवा ने वारिस सहारा दिता सहारा दे के बिस्तर ते लिटाया इमाम हसन ते रोण वाले मेरे मौला ने फरमाया मेरा कासिम किसे मैं पूरी शहादत विच अमीर गरीब का फर्क पड़ना है जिदी निगाह मेरे अले मां नाल गल करके आया कबर दी कबर मिल गई ना जिथों मैं गल शुरू की आई एक अमीर है एक गरीब है हूँ फर्क सुनो जिनू वतन ते कबर की जा लभ जाए वह अमीर आंदा है जिदी जंगल च भी लाश दफनाण वाला कोई ना हो नहीं निकली हायदादार दी नहीं निकली जिदी जंगल च भी दफनाण वाला कोई ना हो मातमी हो गरीब आंदा है आजादारो रो अगला फर्क समझो रोंदा रोंदा मेरा मौला घर आया तो पहली गल मेरे मौला ने की मेरा कासिम किथे मौला हुण समाया मेरे मौला फरमाया मेरा पुत्र जाओ मेरे सीने ते रखो मैं दो गल्लां अपने आने ले यतीम नाल करा आजादारा ए इन जनाब फरवा ने सुता होया पुत्र जाया जनाब हसन दे सीने ते रखिया जड़ा ना समझे मेरी उस नाल गल ही नहीं जड़ा आजादार गली खड़ा है मेरी उस नाल भी गल है अंदर वाले ना लगाए अमीर गरीब का फर्क है जिदे कोल आखिरी मेरे पुत्र होवे वह अमीर होंदा है जिदे कोल धी आ जाए जड़ी कातल के हाथ बन बन के आखे ना मारे ते छोड़ान ले मारेगा सीने ते हाथ मार सीने ते हाथ मार जड़ा आजादार है पुत्र बाजू रखिया मेरे मौला ने दूसरा हाथ जनाब फरवाल किया फरवा जी मेरा सर हाथ दो शहजादी ने हाथ दिता मेरे मौला ने कासिम दी अम्मा दा हाथ कासिम दे सर ते रखिया मेरे मौला फरवा रहे फरवा मैंने पता है पुत्र बड़ी प्यारी चीज है मैंने पता है तेरा कासिम बगैर गुजारा नहीं मगर फरवा मेरा नाना मैं बड़ा प्यारा आया इस मुंडे ते मैं बांधा इस मुंडे ते मेरा हुसैन बांधा अधियां जुल्फां मेरे हाथ चौंदियां अधियां हुसैन दे हाथ चौंदियां तुसी ना हाय करो ते कौन करे अधा मेरा उधार लहाना बनदा है अधा हुसैन दा उधार लहाना बनदा है हुसैन उधार अकबर नाल लहाएगा मैं उधार कासिम नाल लहासा इत हाथ रख ते मेरे नाल वादा कर अकबर जीदा होवे दी लाश तेरे खैमे आ है कोई मातम करण वाला फरवा दिए इंजासी पता ही ना लगसी सिरा दी केड़े पासे आ मरहबा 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 मातम करण वाले हाथ अदा कर पाओ जड़े आजादार हो तुहाडा मातम बणदा आजादार हो मेरा मालिक ए इंजासी आ इहदा पता ही ना लगसी सिरांदी केड़े पासे है पवांदी केड़े पासे है मेरी सैन फरमाया इजाजत देना हुसैन का कम है पुत्र तैयार करके टोरना मेरा कम है मैं एक तैयार करके टोरना जो हाजरा आखे व मैं हो रहा फरवा हो रे अजादार हूँ सुते होए पुत्र दे नाले हसन ए अजमूल आया मेरे मौला फरमा रहे कासिम ओ मेरा लाल सुते पुत्र नु प्याद है मेरे बाद हुसैन नु हसन समझ रहा है 28 रजब जे चाचा वतन छोड़ी चाचे नाल नाल रहना है चाचे दे शाने नाल इंज तुरना है चाचे पता लगे मेरा हसन भिरा मेरे नाल है
ਜਿਹੜਾ ਬੰਦਾ ਸ਼ੀਆ ਹੈ ਸ਼ੀਆਂ ਦੇ ਹਰ ਜੰਮਿਆ ਹੈ, ਇਸ ਦਰ ਤੇ ਉਹਦੀ ਹਾਏ ਨਾ ਆਈ, ਮੈਨੂੰ ਦੁੱਖ ਲੱਗੀ ਤੇ ਉਹ ਇਹ ਗੱਲ ਕੀਤੀ ਹੈ ਕਿ ਕਾਸਿਮ ਅੱਧੀਆਂ ਦੀਆਂ ਅੱਖਾਂ ਖੋਲ ਕੇ ਮਾਲ ਹੱਥ ਕਰਕੇ ਆਦਾ, ਅੰਮਾ ਇਹ ਮੈਂ ਕਿਹੜੀ ਕਰਮ ਜਾਤ ਜਾ ਸਮਾਇਆ, ਤੇਰਾ ਮਾਤਮ ਆਇਆ ਅਲੀ ਦੇ ਨਾਂ ਆਦੀ ਹੈ, ਪਿਓ ਦਾ ਸੀਨਾ ਹੈ ਅੱਜ ਦੀ ਰਾਹ। ਮਰਹਬਾ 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 ਨਾਲ ਲਮੋਮਿਨ ਹਾਏ ਦਾ ਗਵਾਹ ਕਰੋ ਕਰੋ ਹਾਏ ਕਰੋ ਅਜ਼ਾਦਾਰੋ, ਨਾਲ ਲਮੋਮਿਨ ਤੁਹਾਡੀ ਹਾਏ ਦਾ ਗਵਾਹ ਹੋਵੇ। ਹੇ ਯਾਰ ਤੇਰਾ ਜਨਾਬ ਕਾਸਿਮ ਦੀ ਅੱਖ ਖੁੱਲ ਗਈ, ਮੇਰੇ ਮੌਲਾ ਨੇ ਆਪਣੇ ਬਾਬਾ ਦੇ ਚਿਹਰੇ ਤੇ ਖੂਨ ਵੇਖਿਆ। ਪੜ੍ਹਾਈ ਪੌਣੇ ਤਰੇ ਸਾਲ ਦਾ ਕਾਸਿਮ ਦੌੜ ਕੇ ਦੀਵਾਰ ਨਾਲ ਲੱਗੀ ਹੋਈ ਪਿਓ ਦੀ ਤਲਵਾਰ ਲਾਈ, ਆਖਿਰ ਅਲੀ ਦਾ ਪੋਤਰਾ ਆਈ ਤੇ ਐਂ ਕਰਕੇ ਆਦਾ, ਬਾਬਾ ਦਾ ਸੌਣ ਮਰਿੰਦਾ ਰਿਹਾ ਮੇਰੇ ਮੌਲਾ, ਇੱਥੋਂ ਤਲਵਾਰ ਨੱਪ ਕੇ ਆਦਿਨ ਕਾਸਿਮ ਤੋਂ ਇੱਥੇ ਨਹੀਂ ਲੜਨਾ, ਉਹ ਮੇਰਾ ਚੰਦ ਤੇਰਾ ਮਹਾਜ਼ ਹੋ ਰਹੇ। ਮੇਰੇ ਮੌਲਾ ਫਰਮਾਇਆ ਫਰਮਾ ਜੀ ਮੇਰਾ ਮੌਲਾ, ਇਹ ਜੁਮਲਾ ਸਮਝਿਆ ਭੈਣੀਆਂ ਲਿਆਓ, ਮੇਰੀਆਂ ਭੈਣਾਂ ਨੂੰ ਬੁਲਾ, ਮੇਰੀਆਂ ਭੈਣਾਂ ਨੂੰ ਬੁਲਾ, ਤੂੰ ਮੇਰਾ ਤੇ ਵਹਿਣ ਕਰਨ ਨਾ, ਮੇਰੀਆਂ ਭੈਣਾਂ ਨੂੰ ਬੁਲਾ। ਫਿਰ ਅਮੀਰ ਗਰੀਬ ਦਾ ਫਰਕ ਆ ਗਿਆ, ਅੱਲਾ ਕਰੇ ਮੈਂ ਸਮਝਾ ਲਵਾਂ, ਜਿਹਦੀ ਲਾਸ਼ ਤੇ ਆਲੀਆ ਰੱਜ ਰੱਜ ਕੇ ਰੋ ਲਏ ਉਹ ਅਮੀਰ ਆਉਂਦਾ ਹੈ, ਤੇ ਜਿਹਦੀ ਲਾਸ਼ ਤੋਂ ਇੰਝ ਲੱਗੇ ਜਿਵੇਂ ਲੱਗਦਾ ਹੀ ਤੋਂ ਜਨਾ। ਮਾਤਮ ਕਰਨ ਵਾਲਾ ਮੈਂ ਤੇਰੇ ਮਾਤਮ ਤੋਂ ਦਾ ਰਹਿਣ ਵਾਲਾ, ਉਹ ਸਿਰ ਤੇ ਹੱਥ ਰੱਖਣ ਵਾਲਾ ਜਾਂ ਜ਼ਿਕਰ ਨਸੀਬ ਹੋਵੇ, ਇਸ ਮਾਤਮ ਦੇ ਬਦਲੇ ਖੁਦਾ ਬਕੀਏ ਦਾ ਜ਼ਵਾਰ ਬਣਾਵੀ, ਉਹ ਸਿਰ ਤੇ ਫੁਰਸਾ ਕਰਨ ਵਾਲਾ ਮੈਂ ਵਹਿਣ ਕਰਾਂ ਤੇ ਇੱਕੋ ਦਾ ਸਹਾਰਾ ਦੇਣਾ ਹੈ। ਅਜ਼ਾਦਾਰਾ ਮੇਰੀ ਸਹਿਣ ਚਾਸੀ ਸ਼ਦੀਦ ਬੁਖਾਰ ਵਿੱਚ ਮੈਂ ਦੋ ਵਹਿਣ ਦੱਸਾਂ, ਇਮਾਮ ਹਸਨ ਅਲੈਹ ਸਲਾਮ ਦੀ ਅੰਮਾ ਚਾਸੀ ਜਿਵੇਂ ਜਨਾਜ਼ੇ ਮਾਤਮ ਵਿੱਚ ਸੋਹਣੇ ਲੱਗਦੇ ਤਿਵੇਂ ਸਹਿਣ ਕਰਮ ਕਰਸੀ, ਔਰ ਮਾਤਮ ਵਿੱਚ ਅਸਾਂ ਬਰਾਬਰੀ ਕਰਵਾ ਸਾ ਸਮਾਜ਼ੇ ਦੀ। ਅਜ਼ਾਦਾਰੋ ਮੇਰਾ ਅੱਲਾ ਗਵਾਹ ਹੈ, ਮੇਰੇ ਮੌਲਾ ਫਰਮਾਇਆ ਫਰਮਾ ਮੇਰੀਆਂ ਭੈਣਾਂ ਬੁਲਾ, ਮੇਰਾ ਤੇ ਵਹਿਣ ਕਰੇ ਨਾ, ਮੈਂ ਤੇ ਰੋਮਨ ਨਾ ਰੋਜ ਰੱਜ ਕੇ ਜਨਾਬ ਫਰਵਾ ਚੌਥਾ ਕਦਮ ਵਿਹੜੇ ਚ ਆਇਆ, ਕਾਸਿਮ ਨਹੀਂ ਅੱਗੇ ਆਖਿਆ ਦੇ ਅੰਮਾ ਨਾ ਜਾ, ਅੰਮਾ ਮੇਰਾ ਜਿਗਰ ਫਟਦਾ ਹੀ, ਅੰਮਾ ਮੇਰੀ ਗੈਰਤ ਗਵਾਰਾ ਨਾ ਕਰਦੀ, ਤੂੰ ਬੁਰਕਾ ਪਾ ਕੇ ਅੱਜ ਰਾਤ ਲੈ ਆਪਣੇ ਹੁਜਰੇ ਚੋਂ ਨਿਕਲ ਕੇ ਭੁੱਖੀ ਆਲੀਆ ਦੇ ਹੁਜਰੇ ਦੇ ਬਾਹਰ ਜਾ, ਘਰ ਜਾ ਕੇ ਸੋਚੀ ਹੈ ਅਲੀ ਦੇ ਨਾਂ ਆਈ, 5 ਲੱਖ ਬਦਮਾਸ਼ ਆਈ, 36 ਸ਼ਹਿਰ ਆਈ, ਖੁੱਲੇ ਹੋਏ ਬਾਲਨ ਲੋਗਾ ਦੇ ਹਰ ਪੱਥਰ ਮਾਰੋ, ਜਿਹੜੀ ਨਹੀਂ ਤੁਰ ਸਕਦੀ ਅਲੀ ਦੀ ਵੱਡੀ ਨਾਂ। ਮਰਹਬਾ ਮਰਹਬਾ, ਸਿਰ ਤੇ ਹੱਥ ਮਾਤਮੀ ਦਾ ਆਉਣਾ ਚਾਹੀਦਾ, ਹੱਥ ਆਉਣਾ ਚਾਹੀਦਾ ਮਾਤਮੀ ਦਾ ਹੱਥ ਕਰਦੇ। ਮੇਰੇ ਮੌਲਾ ਨੇ ਫਰਮਾਇਆ ਅੰਮਾ ਤੁਸਾਂ ਨਾ ਜਾਓ, ਨਿਆਜ਼ੇ ਸੈਯਦਾ ਮੈਨੂੰ ਵੇਖੋ, ਨਿਆਜ਼ੇ ਸੈਯਦਾ ਮੈਨੂੰ ਵੇਖੋ, ਨਿਆਜ਼ੇ ਸੈਯਦਾ ਮੈਨੂੰ ਵੇਖੋ, ਮੈਨੂੰ ਵੇਖੋ ਅਜ਼ਾਦਾਰੋ, ਹਰ ਬੰਦਾ ਮੈਨੂੰ ਵੇਖੇ। ਮੇਰੀ ਮਖਦੂਮਾ ਫਰਮਾਇਆ ਕਾਸਿਮ ਕੌਣ ਹੈ ਜੀ, ਨਿੱਕਾ ਜੈਸੀ ਅਜ਼ਾਦੇ ਅੰਮਾ ਮੈਂ ਜਾਣਾ, ਮੈਂ ਬੁੱਧੀਆਂ ਨੂੰ ਬੁਲਾ ਕੇ ਲੈ ਆਉਣਾ, ਮੇਰੀ ਸਹਿਣ ਆਦੀ ਹੈ, ਤੈਨੂੰ ਪਤਾ ਹੈ ਕੋਈ ਫੌਜਗੀ ਦੀ ਇਤਲਾਹ ਕਿਵੇਂ ਲਈਦੀ ਹੈ। ਆਦਾ ਅੰਮਾ ਮੈਨੂੰ ਪਤਾ ਤੇ ਨਹੀਂ, ਮਗਰ ਇੰਝ ਕਰਨਾ ਮੇਰੀ ਉਹ ਹਾਲਤ ਬਣਾ ਦੇ, ਉਹ ਮੇਰੀਆਂ ਫੁੱਫੀਆਂ ਮੈਨੂੰ ਵੇਖਣ ਤੇ ਮੈਨੂੰ ਦੱਸਣਾ ਨਾ ਪਵੇ, ਕੁਰਲਾ ਯਾਰ ਸਾਲਵਾ ਦੇ ਦਿਨ ਆਣੇ, ਮੇਰੀ ਸੈਣਾ ਦੀ ਜੇ ਉਹ ਹਾਲਤ ਬਣਾਉਣੀ ਹੈ ਤਾਂ ਉਹਨੇ ਮੇਰੇ ਨੇੜੇ ਆ। ਜਿਵੇਂ ਨਮਾਜ਼ੀ ਤਸ਼ਹੁਦ ਪਾਉਂਦਾ ਹੈ ਮਖਦੂਮਾ ਮਿੱਟੀ ਤੇ ਬਹਿ ਗਏ, 2.5 ਸਾਲਾਂ ਦੇ ਪੁੱਤਰ ਨੂੰ ਆਉਂਦੀ ਹੈ ਫਿਰ ਪੈਰੋਂ ਜੁੱਤੀ ਲਾ ਦੇ, ਕਾਸਮ ਨਾ ਲੈ ਲਹਾਈ ਮੇਰੀ ਸੈਣਾ ਦੀ ਗਰਬਾਨ ਖੋਲ ਦੇ, ਕਾਸਮ ਖੋਲ ਦਿੱਤਾ ਮਦੀਨੇ ਦੀ ਮਿੱਟੀ ਚਾ ਕੇ ਮੇਰੀ ਸੈਣ ਪੁੱਤਰ ਦੀਆਂ ਵਾਲਾਂ ਚ ਪਾਈ, ਹੈ ਕੋਈ ਹਾਏ ਕਰਨ ਵਾਲਾ ਹਸਨ ਮੂੰਹ ਤੇ ਪਿੱਠ ਕੇ ਆ ਗਏ, ਮੇਰੇ ਜੀਵੇ ਯਤੀਮ ਨਾ ਬਣਾ, ਉਹ ਫਰਵਾ ਜਣ ਮੈਂ ਜੀਣਾ ਮੇਰਾ ਪੁੱਤਰ ਮੇਰੇ ਜੀਵੇ ਯਤੀਮ ਨਾ ਬਣਾ, ਮੇਰੇ ਜੀਵੇ ਯਤੀਮ ਨਾ ਬਣਾ। ਅਜ਼ਾਦਾਰਾ ਇੱਕ ਕਦਮ ਚਾਹੁੰਦਾ ਹੈ, ਅਦੇ ਅੰਮਾ ਤੂੰ ਕਹੇ ਮੇਰੇ ਪਿਓ ਕੋਲ ਮੈਂ ਉਹਦੀਆਂ ਭੈਣਾਂ ਬੁਲਾਵਾਂ, ਇੱਕ ਕਦਮ ਚਾਹੁੰਦਾ ਨਫੀਸ ਮਿੰਨਤਾਂ ਕਬੂਲ ਹੋਵੇ, ਅਜ਼ਾਦਾਰੀਆਂ ਨਸੀਬ ਹੋਵੇ, ਮਰਹੂਮੀਨ ਦਾ ਦਰਜਾ ਬੁਲੰਦ ਹੋਵੇ, ਇੱਕ ਕਦਮ ਚਾਹੁੰਦਾ ਫਿਰ ਪਿੱਛੇ ਮੁੜਦਾ ਪਿਓ ਨੂੰ ਆਦੇ, ਬਾਬਾ ਜਲਦੀ ਨਹੀਂ ਕਰਨੀ, ਬਾਬਾ ਮੈਂ ਆ ਰਿਹਾ, ਫਿਰ ਕਦਮ ਚਾਹੁੰਦਾ ਬਾਬਾ ਮੈਂ ਤੇਰੀਆਂ ਭੈਣਾਂ ਨੂੰ ਬੁਲਾ ਕੇ ਆਇਆ। ਆ ਗਿਆ ਨਿੱਕਾ ਜਿਹਾ ਕਾਸਿਮ ਵੱਡੀ ਖੁੱਖੀ ਦੇ ਬੂਹੇ ਤੇ,
ਇੱਥੇ ਹੋਏ ਨੇ ਕਾਸਮ ਹੱਥ ਰੱਖਿਆ ਆਪਣੇ ਆਪ ਨੂੰ ਆਦਾ ਏਡੇ ਵੱਡੇ ਨਵਾਬ ਦੀ ਧੀ ਹੈ, ਏਡਿਆਂ ਵੱਡਿਆਂ ਨਵਾਬਾਂ ਦੀ ਭੈਣ ਹੈ, ਨਵਾਬਾਂ ਦੀਆਂ ਸੁੱਤੀਆਂ ਧੀਆਂ ਨੇ ਨਹੀਂ ਆਖਿਆ ਜਾਂਦਾ, ਫਿਰ ਆ ਮਰ ਗਿਆ ਬਾਦਸ਼ਾਹ ਦੀ ਧੀ ਹੈ, ਸਰ ਤੇ ਹੱਥ ਰੱਖੋ ਜਿਹੜੇ ਅਜ਼ਾਦਾਰ, ਉਹ ਨਵਾਬਾਂ ਦੀਆਂ ਧੀਆਂ ਰਾਤੀ ਹੈ ਨਹੀਂ ਆਖਿਆ ਜਾਂਦਾ। ਮੈਂ ਇੱਥੇ ਦਰਵਾਜ਼ੇ ਤੇ ਬਹਿ ਜਾਣਾ, ਮੈਂ ਇੱਥੇ ਦਰਵਾਜ਼ੇ ਤੇ ਬਹਿਣਾ, ਥੋੜੀ ਦੇਰ ਤੱਕ ਮੇਰੀ ਫੁੱਫੀ ਜਾਗਣਾ ਤੇ ਫਿਜ਼ਾ ਦਾਦੀ ਖੋਲਣਾ ਦਰਵਾਜ਼ਾ, ਮੈਂ ਇੱਥੇ ਬੈਠਾ ਸਾਂ, ਫਿਰ ਮੈਂ ਦਾਦੀ ਨਾਲ ਸਾਹਮਣੇ ਮੇਰੀਆਂ ਫੁੱਫੀਆਂ ਨੂੰ ਬੁਲਾਓ। ਅਦਾਦਾਰੋ ਮਦੀਨੇ ਦੇ ਬੱਚਿਆਂ ਹੁਕਮ ਆਈ ਅਲੀ ਦੀ ਧੀ ਦਾ ਯਤੀਮਾਂ, ਬਈ ਜਿਸ ਨੂੰ ਜੋ ਸ਼ੈ ਚਾਹੀਦੀ ਹੋਵੇ ਫਜਰ ਤੋਂ ਬਾਅਦ ਮੇਰਾ ਦਰਵਾਜ਼ਾ ਖੁੱਲੇਗਾ। ਯਤੀਮ ਮਦੀਨੇ ਦੇ ਅਲੀ ਦੀ ਧੀ ਦੇ ਬੂਹੇ ਕੇ ਬਹਿ ਜਾਂਦੇ ਆ ਨਿੱਕੇ ਨਿੱਕੇ, ਜਨਾਬ ਫਿਜ਼ਾ ਨਾ ਦੀ ਆਈ ਨਾ ਯਤੀਮਾਂ ਤੋਂ ਪੁੱਛ ਇਹਨਾਂ ਨੂੰ ਕੀ ਚਾਹੀਦਾ ਹੈ। ਯਤੀਮ ਮੰਗਦੇ ਆਉਂਦੇ ਹਨ, ਆਲੀਆ ਦੇਂਦੀ ਆਉਂਦੀ ਆਈ, ਤੈਨੂੰ ਵਾਸਤਾ ਜਨਾਜ਼ੇ ਦਾ, ਜਿਹੜੇ ਹੱਥ ਪੱਤੀ ਬੈਠੇ ਹੋ ਹੱਥ ਖੋਲੋ, ਖੋਲੋ ਮੈਂ ਪਹਿਲਾਂ ਬੈਠ ਕਰਾਂ, ਖੋਲੋ ਹੱਥ ਅਦਾਬ ਕਰੋ। ਯਤੀਮ ਮੰਗਦੇ ਆਉਂਦੇ ਹਨ, ਸੈਣ ਦੇਂਦੀ ਆਉਂਦੀ ਆਈ, ਯਤੀਮ ਮੰਗਦੇ ਆਉਂਦੇ ਹਨ, ਸੈਣ ਦੇਂਦੀ ਆਉਂਦੀ ਆਈ, ਵਜ਼ੂ ਦਾ ਪਾਣੀ ਇਕੱਠਾ ਕਰਕੇ ਜਨਾਬ ਫਿਜ਼ਾ ਨੇ ਦਰਵਾਜ਼ਾ ਖੋਲਿਆ। ਇਹ ਦਰਵਾਜ਼ੇ ਨਾਲ ਜਿਹਦੇ ਵਾਲਾ ਖਾ ਕੇ ਖੁੱਲੇ ਹੋਇਆ ਗਰੇਬਾਨ ਹੈ, ਪੈਰੇ ਦਾ ਲੈਣ ਕੋਈ ਨਹੀਂ, ਕੱਧ ਨਾਲ ਟੇਕ ਲੱਗੀ ਹੋਈ ਹੈ, ਜਾਨੂ ਅਤੇ ਹੱਥ ਇਹਨਾਂ ਹੱਥਾਂ ਤੇ ਚਿਹਰਾ ਹੈ। ਹਸਨ ਦੇ ਘਰ ਦਾ ਦਰਵਾਜ਼ਾ ਵੇਖ ਕੇ ਆਦਾ ਬਾਬਾ ਜਲਦੀ ਨਹੀਂ ਕਰਨੀ, ਬਾਬਾ ਤੂੰ ਵੱਡਾ ਨਵਾਬ ਹੈ ਅਤੇ ਤੇਰੀਆਂ ਭੈਣਾਂ ਆਰਾਮ ਕਰ ਰਹੀਆਂ, ਬਾਬਾ ਮੈਂ ਤੇਰੀਆਂ ਭੈਣਾਂ ਨੇ ਨਹੀਂ ਦੱਸਣਾ, ਬਾਬਾ ਮੈਂ ਤੇ ਮੇਰੀ ਪੁੱਠੀ ਮਰ ਨਾ ਜਾਏ। ਜਨਾਬ ਫਿਜ਼ਾ ਏ ਅੰਜ ਮੋਢੇ ਤੇ ਹੱਥ ਰੱਖਿਆ, ਅਲੀ ਬੱਚਾ ਜਲਦੀ ਆਇਆ, ਅਜੇ ਅਲੀ ਦੀਆਂ ਧੀਆਂ ਨਹੀਂ ਜਾਗੀ, ਅੱਲਾ ਦੇ ਬਾਦ ਆਈ ਜੋ ਮੰਗ ਸੇ ਆਲੀਆ ਕਾ ਕਰ ਸੀ, ਤੇਰੀ ਹਾਏ ਆਈਏ ਕਾਸਿਮ ਤੋਂ ਜ਼ਮੀਨ ਛੁੱਟ ਗਈ ਹੈ, ਨਿੱਕੇ ਨਿੱਕੇ ਹੱਥ ਬਣ ਗਿਆ ਦੇ ਦਾਦੀ ਫਿਜ਼ਾ। ਹੱਥ ਸਰ ਤੇ ਰੱਖੋ ਜਿਹੜੇ ਜ਼ਰਦਾਰ, ਫਿਜ਼ਾ ਨਿੱਕਾ ਜਿਹਾ ਕਾਸਮ ਹਾਂ ਨਾ ਲਾਇਆ, ਆਦੀ ਓ ਮੇਰਾ ਲਾਲ ਵਾਲ ਕੈ ਮਿੱਠੀਆਂ ਪਾਈਆਂ, ਅੰਮਾ ਪਾਈਆ ਗਰਬਾਨ ਕੈ ਖੋਲਿਆ ਹੈ, ਅੰਮਾ ਖੋਲਿਆ ਨਾ ਲੈਣ ਕੈ ਲਹਾਈਆ, ਅੰਮਾ ਲਹਾਈਆ ਕਿਉਂ ਲਹਾਈਆ ਕਿਉਂ ਲਹਾਈਏ, ਕਾਸਮ ਦਾ ਮੇਰੀਆਂ ਫੁੱਫੀਆਂ ਬੁਲਾਓ, ਮੇਰਾ ਬਾਬਾ ਲਹਦੇ ਦਾ ਮਹਿਮਾਨ ਹੈ, ਬਾਹਰ ਦਾ ਮੰਜ਼ਰ ਹੈ ਅੰਦਰ ਦੀ ਕਿਹੜੀ ਹਾਲਤ ਹੈ, ਲਾਹੌਰ ਆਲਿਆ ਤੇਰੇ ਸ਼ਹਿਰ ਦੀ ਮਲਕਾ, ਰੋਂਦੀ ਰੋਂਦੀ ਆਲੀਆ ਦੇ ਬੂਹੇ ਤੇ ਆਈ ਹੈ, ਆਦੀਆਂ ਆਲੀਆ ਬਾਹਰਾ ਮੈਂ ਖਾਬ ਰੱਖਾ ਹੈ, ਕਾਬੇ ਦੇ ਖਿਲਾਫ ਆਗ ਲੱਗ ਗਈ ਹੈ, ਆਲੀਆ ਪਿੱਟਦੀ ਬਾਹਰ ਆਈ ਹੈ, ਕਲਸੂਮ ਰੋਂਦੀ ਆਈ ਹੈ, ਆਦੀਆਂ ਮੈਂ ਵੀ ਖਾਬ ਰੱਖਾ ਹੈ, ਮਾਂ ਨੂੰ ਪਾਸ ਦੇ ਦਰਦ ਭੁੱਲਿਆ ਹੈ, ਜਿਹਦਾ ਸਾਰ ਨਹੀਂ ਦੁੱਖਦਾ ਮਾਤਮ ਦੀ ਤਿਆਰੀ ਕਰ, ਆਲੀਆ ਦੀਆਂ ਮੇਰੀਆਂ ਭੈਣਾਂ ਇੱਕ ਖਾਬ ਮੈਂ ਨਹੀਂ ਦੇਖਾ ਹੈ, ਕਲਸੂਮ ਆਦੀਏ ਤੈਂ ਕਿਆ ਦੇਖਾ ਹੈ, ਆਲੀਆ ਰੋ ਪਿਆ ਦਿਆ ਮੈਂ ਲਾਸ਼ਾ ਦੇਖਾ ਹੈ, ਹਸਨ ਬਿਰਾਦਾ ਵਿੱਚ ਪਾਉਣ ਵਾਲਾ ਦਰਿਆ ਪਿਆ ਕਾਸਮ ਭਜਦਾ ਹੈ, ਹਾਏ ਦਿਆਂ ਵਿੱਚ ਇਹਦਾ ਹੱਥ ਨਾ ਪਲਾਓ, ਨਿਆਜ਼ੇ ਸੈਯਦਾ ਨਿਆਜ਼ੇ ਸੈਯਦਾ ਨਿਆਜ਼ੇ ਸੈਯਦਾ, ਝੋਲੀ ਫੈਲਾਓ ਝੋਲੀ ਫੈਲਾਓ, ਮੈਂ ਦੁਆ ਦੇਣਾ ਮੇਰਾ ਸਾਹਿਬ ਜ਼ਮਾਨ ਮੌਲਾ, ਮੇਰਾ ਮੌਲਾ ਤੇਰੇ ਦਾਦੇ ਦਾ ਜਨਾਜ਼ਾ ਰੱਖਿਆ ਹੋਇਆ, ਮੌਲਾ ਸਭਨ ਨਾਲ ਲਾਇਆ, ਮੌਲਾ ਅੱਜ ਕਾਸਮ ਯਤੀਮੀ ਦੀ ਰਾਤ ਹੈ, ਮੇਰਾ ਮੌਲਾ ਤੇਰੇ ਜਨਾਜ਼ੇ ਤੇ ਮਾਤਮ ਕਰ ਰਿਹਾ ਹੈ, ਇਹਨਾਂ ਨੇ ਇੱਕ ਵਾਰੀ ਉਹ ਬਾਜ਼ਾਰ ਵੇਖਾ ਜਿੱਥੇ ਹਸਨ ਦੀਆਂ ਭੈਣਾਂ ਬਹਿ ਬਹਿ ਆਦਿ ਰਹੀਏ ਨਾ ਮਾਰੋ, ਮੈਂ ਨਵਾਬ ਫਿਰਾ ਦੀ ਭੈਣ ਵਸਦਾ ਰਹਿ ਵਸਦਾ ਰਹਿ, ਭੈਣਾਂ ਨਸੀਬ ਹੋਏ
يا سيدنا زهرا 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 يا سي